السلام علیکم یا اہل القبور. ہیلو، کیا ہو گیا آپ کو؟ سوری غلطی، میں موچ نکل. وعلیکم السلام. آپ نکاح خان؟ نکاح خان صاحب، میرے استاد جی شہر تو باہر چلے گئے. اچھا اچھا. میں نے فون کدھر آیا، کہندے جی وہ نکاح پڑھانا ہے. ہاں جی ہاں جی ہاں جی، انہوں نے بلایا. ہاں جی نکاح پڑھانا جی. میں پڑھا لینا، مجھے یاد. چلو جی یاد آئیے، تشریف رکھیں، تشریف رکھیں، تشریف بیٹھا جی. چلو جی اچھا ہو گیا، یہ بھی مسئلہ حل ہو گیا. لیکن بھائی صاحب ادھر تھوڑی جی برف رکھ کے پکھا تے لاؤ. برف رکھ کے پکھا کیوں؟ کی مطلب ہے تے کھیر ٹھنڈی کرنی تسی؟ اچھا نہیں، میں کہ گرمی دا موسم ہے. ہاں جی ہاں جی. انہاں دا پڑھاونا ہے؟ ہاں جی ہاں جی. جوانی چی جوانی چی جوانی چی ہو جاندا، جوانی چی ہوندا، جوانی میں ہی نکاح ہوتا ہے. انہاں دا پڑھاونا ہے؟ جی جی. او سمجھ گئے نا کہ 22 جی. نکاح شروع کرنے تو پہلے میں ایک گل سب نو دسنا چاہنا. جی جی. یہ چلو چلی دی دنیا، یہ چلو چلی دا مقام ہے. ہاں بے شک. اج انہاں دا نکاح پڑھایا جا رہا، کل نو تہاڈا وی پڑھایا. تاں کسے نے لاڑے کول کچھ لینا دینا تے لے لو میرا ویر. بس لاڑے کول لینا دینا کیا مطلب؟ نہیں جی، لینا دینا کی ہے، بس تسی پڑھاؤ، بس معاف کر دیو گے تے او دا زیادہ ثواب ہے. ہیلو، معاف کیا کروانا ہے؟ نکاح پڑھاونا. نکاح؟ نکاح ہاں جی. او نکاح ہی پڑھا رہے ہیں؟ گلاں تو منہوس کر رہے ہیں. نہیں، منہوں دا نکاح پڑھاونا تے کرو شروع. او شگوفر والی پھوپھی آ گئی ہے؟ نکاح تو بعد نا 72 قدم سے جا کے دعا کرے گا جی. ساری گلا مجید دیا کر رہے یار. نہیں دیکھو، مجید دیا گلا کر رہے میرے ذہن دے وچ. تو نے کو لینا دینا ہے کچھ گل، او میرے ذہن چوں پھسیا. او بھی آ گئی یار، کیڑی گل ہے؟ او سب میں ساری زندگی او کم کیتا ہے، بس پہلی واری نکاح ہون نہیں ہوندی. غلطی نہیں ہوندی، نہیں ہوندی. تانوں کچھ فیل ہویا انہاں دی گلاں دے نال؟ او یار مینوں لگ رہیا ہلکا ہلکا، خدا جاندا مینوں انج لگ رہیا کہ بوٹاں دے اندروں دی میرے کسے نے انگوٹھے بند دتے. دیکھو نکاح، یقین کرو مینوں ای ہلکا ہلکا فیل ہو رہا. نہیں نہیں، کہ میرے نکھ دے کسے نے رون دتا ہے. ایسا نہیں ہے جناب، پہلے نکاح تے اللہ میرے جاندا ہے. شروع تو میں ہلکا ہلکا، مینوں سارے نے مطلب انج لگ رہیا کہ مطلب مینوں بس بس. اچھا پتا کیا، یہ نکاح پڑا آتا ہے نا، نکاح پڑا نکاح میں شروع کرنے لگا، دوڑ کے جا منڈے دیکھ کے، اب ٹوٹیاں تے بندہ تے کوئی نہیں رہ گیا. ٹوٹیاں کیڑیاں؟ ٹوٹیاں تے بندہ رہ گیا، بندے سارے اندر. اچھا تھوڑی دیر تک کہے گا جی براتی نے، کہو صفا 7 بنا لو. دیکھو نہیں، میں تانوں گارنٹی نہ کراں، گارنٹی نہ، کوئی گل نہیں ہے. نہیں نہیں، آپ دیکھیں، آپ جنازے پڑھاتے ہیں یار. مینوں اللہ دی قسم ہے، مینوں انج لگ رہا ہے کسے نے مینوں کہا کہ منہ دے قابل کرو یار. خدا لگا یار، اور تہاڈا کو اللہ تو ڈرو یار. میں اور تہاڈا قدرتی قابل. اچھا دیکھیں آپ، ایک منٹ، پہلے آپ ذہن میں یہ رکھیں کہ آپ جنازہ نہیں پڑھا رہے، نکاح پڑھا رہے. ہاں جی نکاح. آپ کے وہ بڑے مولوی صاحب نہیں آئے؟ وہ تو چلے گئے نا قاضی صاحب، وہ شہر سے باہر. مجھے وہ شہروں باہر نے نکاح نکاح اجتماعی نکاح کراؤن گئے نے. اجتماعی شرم ذرا نہیں آتی، شادی والے گھر چاجے بجا سامنے پی ہے، سامنے پی ہاتھ میں، یعنی کہ سامنے دولا بیٹھا، تو حد ہو گئی. اتوں رش اتنے کیتا بھی منہ دیکھ کے تو نکلی جاؤ تسی، حد ہو گئی ہے برات جڑی ہے نا جی، گڈی تے نہیں جائے گی، ہور جی پٹے تے. ایویں تسی دل چھڈ گئے ہو. اور میرا جڑا ولیمہ، ہاں جی، وہ ڈاٹ والے میرج حال چ ہوئے گا. سر تسی ایک کمال کر دیو، دولے میرا ولیمہ ہو جائے نا، اسے کڑے رکھنے کڑے. دولے کا نام میت. نہیں اب نام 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 نام، آپ کو کیا ہو گیا؟ زندہ والا نام. دولے کا نام جلیبی بھائی. اتنے نا دسو گیا جی کنجرا. دولے کا نام زیشان. یار ایسے ایک منٹ، دولہا بھائی اپنے ماں سے بتائیں یار، زیشان ان کے منہ پہ سوٹ کرتا ہے؟ اللہ نے پورا نام لیا. اچھا وہ تو مینوں زینی کہندی، زینی
ਯਾਰ ਮੈਨੂੰ ਫਾਰਮ ਪੂਰ ਕਰ ਲੈਣ ਦਿਓ ਪਹਿਲੇ, ਉਹਦਾ ਜ਼ਹਿਨੀ ਤਵਾਜ਼ਨ ਠੀਕ ਨਹੀਂ ਨਾ ਇਸ ਲਈ ਯਾਰ ਨਾ ਫਾਰਮ। ਦੁੱਲੇ ਕਾ ਨਾਮ ਜੀ ਜਾਨ ਹੋਇਆ ਕੀ ਸੀ? ਲਓ ਮੇਰਾ ਮਤਲਬ ਹੈ ਪਹਿਲੇ ਤੇ ਵਿਆਹ ਨਹੀਂ ਹੋਇਆ ਹੋਇਆ ਜੀ ਜੀ, ਹਾਂ ਇਹਦਾ ਮਤਲਬ ਇਹ ਹੈ ਕਿ ਪਹਿਲੇ ਤੇ ਸ਼ਾਦੀ, ਪਹਿਲੇ ਸ਼ਾਦੀ ਤਾਂ ਨਹੀਂ ਹੋਈ ਜੀ ਸ਼ਾਨ ਆਪਣੇ ਕਿਸੇ। ਇਹ ਜਿਹੜੀ ਤੂੰ ਸ਼ਾਦੀ ਕਹਿ ਰਿਹਾ ਨਾ, ਹਾਂਜੀ ਇਹ ਜ਼ਿੰਦਗੀ 'ਚ ਇੱਕ ਹੀ ਹੁੰਦੀ। ਜੀ ਸ਼ਾਨ ਆਪਣੇ ਕਿਸੇ ਬਾਪ ਕਾ ਨਾਮ ਬਤਾਓ। ਕਿਸੇ ਮਤਲਬ ਆਪਣੇ ਬਾਪ ਕਾ ਨਾਮ, ਬਾਪ ਕਾ ਨਾਮ ਇਰਫਾਨ। ਇਰਫਾਨ ਮਰਹੂਮ ਉਹ ਤੇ ਜ਼ਿੰਦਾ ਨੇ। ਅੱਛਾ ਜੀ ਉਹ ਜ਼ਿੰਦਾ ਨੇ, ਉਹ ਜ਼ਿੰਦਾ ਨੇ। ਉਹ ਚਲੋ ਇਹ ਦੁੱਲਾ ਫੌਤ ਹੋਣਾ, ਉਹ ਜ਼ਿੰਦਾ ਨੇ। ਯਾਰ ਵੈਸੇ ਆਪ ਨੇ ਨਾ ਦੁੱਲੇ ਭਾਈ ਕੋ ਪਰੇਸ਼ਾਨ ਕਰ ਦਿਆ, ਵੈਸੇ ਦਿਲ ਪੇ ਲਗਾ ਰਿਹਾ, ਦਿਲ ਪੇ ਲਗਾ, ਕਨਫਿਊਜ਼ ਕਰ ਦਿੱਤਾ, ਕਨਫਿਊਜ਼ ਕਰ ਦਿਆ ਯਾਰ। ਕੱਲ ਨੂੰ ਵੀ ਲਿਖਣਾ ਹੀ ਆ ਮਰਹੂਮ, ਤੂੰ ਅੱਜ ਲਿਖ ਦੇ। ਦੁਲਹਨ ਕਾ ਨਾਮ ਸਮੀਨਾ, ਸਮੀਨਾ ਸਮੀਨਾ ਬੀਬੀ। ਦੁਲਹਨ ਕੇ ਬਾਪ ਕਾ ਨਾਮ ਮੁਨੀਰ ਹੁਸੈਨ। ਕਤਬੇ ਤੇ ਵੀ ਲਿਖਾਉਣਾ, ਦਰਮਿਆਨ ਦੇ ਦੋ ਅਗਰਬੱਤੀਆਂ ਬਣਾਓ, ਅਗਰਬੱਤੀਆਂ ਦੋ ਬਣ ਗਈਆਂ, ਠੀਕ ਹੈ ਜੀ। ਥੋੜਾ ਜਿਹਾ ਪਿੱਛੇ ਹਟ ਗਿਆ ਨਾ, ਡੱਬੇ ਦੇ ਨਾਲ ਪਾਣੀ ਪਾਓ ਨਿਕਲ ਕੇ। ਯਾਰ ਇੰਨਾ ਕੁਛ ਬਣ ਸਕਦਾ ਇਹਦੇ ਉੱਤੇ? ਨਹੀਂ ਬਾਅਦ ਜਦੋਂ ਗੁਣ ਖਿਲੇ ਮੁਰਝਾ ਗਏ ਹੋ ਗਿਆ, ਨਿਕਾਹ ਹੋ ਰਿਹਾ ਇੱਥੇ ਐਵੇਂ ਯਾਰ, ਬੜਾ ਨਿਕਾਹ ਹੋ ਰਿਹਾ ਯਾਰ। ਯਾਰ ਇਹ ਆਪ ਗੁੰਚੇ ਗਿਨ ਖਿਲੇ ਮੁਰਝਾ ਗਏ, ਪਤਾ ਨਹੀਂ ਕਿਹੜੀ ਕਿਹੜੀ ਗੱਲ ਯਾਰ, ਨਿਕਾਹ ਮੇਂ ਇਹ ਬਾਤਾਂ ਕਹਾਂ ਹੁੰਦੀ ਹੈ। ਦੁਲਹਨ ਕੀ ਵਾਲਦਾ ਕਾ ਨਾਮ ਜ਼ੀਸ਼ਾਨ। ਵਾਲਦਾ ਕਾ ਨਾਮ, ਅੱਛਾ ਵਾਲਦਾ ਦਾ ਨਾਮ, ਵਾਲਦਾ। ਦੁਲਹਨ ਕੀ ਵਾਲਦਾ ਕਾ ਨਾਮ ਸ਼ਗੁਫਤਾ, ਸ਼ਗੁਫਤਾ। ਹਾਂਜੀ ਡੋਲੀ ਸਲੇਪ ਵਾਲੀ ਕਿ ਡਾਟ ਵਾਲੀ? ਬਾਕੀ ਚੀਜ਼ਾਂ ਜਿਹੜੀਆਂ ਹੁੰਦੀਆਂ, ਗੁੰਚੇ ਗਿਨ ਖਿਲੇ ਮੁੜ ਜਾ ਕੇ ਹੁੰਦੇ, ਅਗਰਬੱਤੀਆਂ ਹੁੰਦੀਆਂ ਨੇ ਨਿਕਾਹ 'ਚ, ਇਹਨਾਂ ਨੇ ਬਣਵਾਈਆਂ ਨੇ, ਪਾਣੀ ਦਾ ਛੱਟਾ ਹੁੰਦਾ ਨਿਕਾਹ 'ਚ, ਇਹਨਾਂ ਨੇ ਲਵਾਇਆ। ਉਹ ਤੂੰ ਉਹ ਡੋਲੀ ਲਿਖ, ਡੋਲੀ ਚੜ੍ਹਦਿਆਂ ਮਾਰੀਆਂ ਹੀਰ ਚੀਕਾਂ। ਉਹ ਅਜੇ ਨੀ। ਅੱਛਾ ਵੈਸੇ ਭਾਜੀ, ਹਾਂਜੀ ਇਹ ਹੀਰ ਨੇ ਚੀਕਾਂ ਕਿਉਂ ਮਾਰੀਆਂ ਸਨ? ਉਹਦਾ ਲੱਗਦਾ ਬੂਹੇ 'ਚ ਹੱਥ ਆ ਗਿਆ। ਦੁੱਲੇ ਕੀ ਵਾਲਦਾ ਕਾ ਨਾਮ ਜੀ? ਮੇਰੀ ਵਾਲਦਾ ਨਾ ਜੀ ਕੀ ਲਿਖਾਣਾ? ਆਪਕੀ ਵਾਲਦਾ ਹੈ? ਹਾਂ ਮੇਰੀ ਵਾਲਦਾ, ਹਾਂ ਵਾਲਦਾ ਲਿਖ ਦੇ। ਨਸਰੀਨ ਬੀਬੀ, ਨਸਰੀਨ ਬੀਬੀ ਵਾਲਦਾ, ਨਸਰੀਨ ਬੀਬੀ ਵਾਲਦਾ, ਨਸੀਮ ਨਸਰੀਨ, ਨਸਰੀਨ ਹਾਂਜੀ ਨਸਰੀਨ ਬੀਬੀ। ਹਾਂਜੀ ਹਾਂਜੀ ਵਲੀਮੇ ਦੀ ਰੋਟੀ ਮਾਮੇ ਦੇਣ ਜੀ, ਵਲੀਮੇ ਦੀ ਰੋਟੀ ਮਾਮੇ ਦੇਣਗੇ, ਬਣਦੀ ਵੀ ਉਹਨਾਂ ਦੀ। ਵਲੀਮੇ ਕੀ ਰੋਟੀ ਮਾ, ਵਲੀਮਾ ਖੁਦ ਲੜਕੇ ਵਾਲੋਂ ਨੇ ਦੇਣਾ ਹੁੰਦਾ ਹੈ, ਮਾਮਾ ਕਿਉਂ ਦੇਗਾ? ਲੇਕਿਨ ਇੱਥੇ ਤਾਂ ਹੁਣ ਮਾਮਿਆਂ ਨੇ ਦੇਣੀ ਨਾ, ਇੱਥੇ ਮਾਮੇ ਦੀ ਬਣਦੀ, ਇੱਥੇ ਮਾਮੇ ਦੀ ਬਣਦੀ, ਨਹੀਂ ਮਾਮਿਆਂ ਦੀ। ਹੈਲੋ ਦੁਲਹਨ ਦੇ ਸੂਟ ਦੱਸੋ ਜੀ ਕਿੰਨੇ ਹੈ? ਹਾਂਜੀ ਸੂਟ ਦੁਲਹਨ ਦੇ ਕਿੰਨੇ ਹੈ? ਅੱਛਾ ਇਹ ਸਾਡੇ ਜਿਹੜਾ ਰਿਵਾਜ਼ ਹੈ ਨਾ ਜੀ, ਹਾਂਜੀ ਰੋਟੀ ਜਿਹੜੀ ਇਹ ਮਾਮੇ ਦੇਣਗੇ, ਹਾਂਜੀ ਲੇਕਿਨ ਸ਼ਾਦੀ ਤੋਂ ਅਗਲੇ ਦਿਨ, ਹਾਂ ਸਿਰਫ ਦੁੱਲੇ ਦੇ ਸਾਰੇ ਸਵਾਬ ਲਈ ਦੁਆ ਹੋਏਗੀ, ਫੁੱਲੀਆਂ ਚੰਨੇ ਇਹ ਚੀਜ਼ਾਂ ਨਹੀਂ ਹੋਣਗੀਆਂ। ਤੁਸੀਂ ਦਿਲ ਤੇ ਲਾ ਲਈ ਇਹ ਗੱਲ, ਤੁਸੀਂ ਗਲਤ ਸਮਝ ਰਹੇ ਸੀ। ਉਹ ਮਾਮਾ ਜੋ ਤੁਸੀਂ ਲਿਖਾ ਰਿਹਾ ਉਹ ਸਾਰੇ ਹੀ ਹੈ? ਨਹੀਂ ਆਪ ਅਜੀਬ ਆਦਮੀ ਯਾਰ, ਵੈਸੇ ਹਮਨੇ ਕਭੀ ਕੋਈ ਨਿਕਾਹ ਫਾਰਮ ਇਸ ਤਰ੍ਹਾਂ ਦਾ ਨਹੀਂ ਦੇਖਾ। ਉਹ ਜਨਾਜ਼ਾ, ਇੱਕ ਮੇਰੀ ਗੱਲ ਸੁਣ ਲਓ, ਉਹ ਜਨਾਜ਼ਾ ਨਹੀਂ ਪੜਾਉਣਾ, ਉਹਨਾਂ ਕੌਣ ਪੜਾਉਣਾ? ਇੱਕ ਮੇਰੀ ਗੱਲ ਸੁਣ ਲਓ, ਹਾਂਜੀ ਮੈਂ ਅਕਸਰ ਨਿਕਾਹਾਂ ਤੇ ਦੇਖਿਆ ਵੀ ਲੋਕ ਨਿਕਾਹ ਪੜਦੇ ਫੌਰਨ ਨਿਕਲ ਜਾਂਦੇ ਆ ਨਾ, ਮੇਰਾ ਵੀਰ ਇਸ ਤਰ੍ਹਾਂ ਬੁਰੀ ਗੱਲ ਆ। ਅੱਛਾ 70 ਕਦਮਾਂ ਤੇ ਰੁਕ ਕੇ ਦੁਆ ਮੰਗ ਕੇ ਤੇ ਫਿਰ ਜਾਣਾ, ਫਿਰ ਜਾਣਾ। ਲੋ ਫਿਰ ਬਾਤ ਵਹੀ ਹੋ ਗਈ। ਅੱਛਾ ਜੀ ਕੁੜੀ ਦੇ ਸੂਟ ਲਿਖੋ ਜੀ, ਸੂਟ ਦੱਸੋ ਜੀ ਕਿੰਨੇ ਆ ਕੁੜੀ ਦੇ? ਅੱਜ ਸ਼ਾਦੀ ਦੇ ਜਿਹੜੇ ਕਾਰਡ ਨਹੀਂ ਛਪਾਣੇ ਨਾ ਤੁਸੀਂ ਬੱਚੀ ਦੇ ਨਾ ਮੈਂ, ਕਿਉਂ ਜੀ? ਸਿਰਫ ਮਸਜਿਦ 'ਚ ਐਲਾਨ ਹੋਏਗਾ ਕਿ ਬਾਅਦ ਨਮਾਜ਼ੇ ਜ਼ੋਰ ਬਰਾਤ ਉਨਕੀ ਰਹਿਸ਼ਗਾਹ ਸੇ ਉਠਾਈ ਜਾਏਗੀ, ਠੀਕ ਹੈ? ਗੁੱਸਾ ਨਹੀਂ ਕਰ ਰਹੇ ਆਪ ਇਸ ਕਿਸਮ ਦਾ ਨਿਕਾਹ, ਇਹ ਨਿਕਾਹ ਪੜਾ ਰਹੇ ਹਾਂ? ਬਰਾਤ ਉਠਾਈ ਜਾਏਗੀ, ਅੱਗੇ ਵਾਜ਼ੀਆਂ ਵਾਲੇ ਰੋ ਰਹੇ ਹੋਣਗੇ, ਫਿਰ ਤੁਹਾਡਾ ਕੁਲੀਮਾ ਵੀ ਹੋਣਾ। ਯਾਰ ਇਨਕੇ ਕਾਰੀ ਸਾਹਿਬ ਕੋ ਬੁਲਾਏ, ਇਨਕੋ ਭੇਜੇ। ਅੱਛਾ ਸਰ ਥੋੜਾ ਜਿਹਾ ਰਹਿ ਗਿਆ, ਸਿਰਫ ਜਹੇਜ਼ ਲਿਖਣਾ, ਥੋੜਾ ਜਿਹਾ ਹੀ ਰਹਿ ਗਿਆ ਸਿਰਫ, ਕੁੜੀ ਥੋੜਾ ਜਿਹਾ ਰਹਿ ਗਿਆ ਬਸ, ਤੁਰੇ ਚੱਲੋਗਾ ਕਦਮ ਪੁੱਟੀ ਚੱਲੋ ਨਾ, ਤੁਰੇ ਚੱਲੋ, ਤੁਰੇ ਚੱਲੋ। ਕੁੜੀ ਦਾ ਸੂਟ ਲਿਖੋ ਜੀ, ਸੂਟ ਦੱਸੋ ਜੀ ਕਿੰਨੇ ਆ? ਸੂਟ 2 ਹੀ ਆ, ਬਾਕੀ ਪੈਂਟਾਂ ਸ਼ਰਟਾਂ ਕੋਈ ਟਰੈਕ ਸੂਟ ਆ।
ਪੈਂਟਾ ਸ਼ਰਟਾ ਤੇ ਟ੍ਰੈਕ ਮਾਡਰਨ ਦਾ ਅੱਛਾ ਮਾਡਰਨ ਕਮੀਆਂ ਕੌਣ ਪਾਉਂਦਾ ਹੁਣ ਅੱਛਾ ਇਹ ਦੱਸੋ ਵੀ ਸੂਟ ਫੈਂਸੀ ਕਿੰਨੇ ਆ ਤੇ ਸੈਕਸੀ ਕਿੰਨੇ ਆ ਹੈ ਸੂਟ ਹੁੰਦੇ ਆ ਨਾ ਵੀ ਕੰਮ ਵਾਲੇ ਕਿਹੜੇ ਆ ਸਾਦੇ ਕਿਹੜੇ ਵੀ ਬਾਕੀ ਤੇ ਸਾਰੀਆਂ ਪੈਂਟਾਂ ਸ਼ਰਟਾਂ ਹੀ ਆ ਹਾਂ ਤੇ ਆਪਣਾ ਦੋ ਤਿੰਨ ਸੂਟ ਨੇ ਦੋ ਸੂਟ ਮੇਰਾ ਬਰਾਤ ਦਾ ਸੂਟ ਲਿਖ ਲਓ ਤਿੰਨ ਤਣੀਆਂ ਵਾਲਾ ਸਫੇਦ ਰੰਗ ਦਾ ਸਫੇਦ ਰੰਗ ਦਾ ਇੱਕ ਇੱਥੇ ਤਣੀ ਇੱਕ ਸੈਂਟਰ ਇੱਕ ਪੈਰਾਂ ਵਾਲੇ ਪਾਸੇ ਗੁੱਸਾ ਕਰ ਰਹੇ ਹੈ ਐਸੀ ਕੋਈ ਗੱਲ ਹੈ ਨਹੀਂ ਹਾਂਜੀ ਐਵੇਂ ਗੁੱਸਾ ਕਰ ਰਹੇ ਆ ਔਰ ਐਕਸਟਰਾ ਕਪੜਾ ਨਾਲ ਰੱਖ ਦੇਣਾ ਹਾਂਜੀ ਔਰ ਦੂਲੇ ਦੇ ਥੱਲੋਂ ਜਿਹੜੀ ਹੈ ਨਾ ਚਿੱਟੀ ਚਾਦਰ ਖਿੱਚ ਕੇ ਉਹ ਮੌਲੀ ਸਾਹਿਬ ਨੂੰ ਦੇਣੀ ਹੈ ਕਿਉਂ ਕਾਦਰੀ ਨੂੰ ਦੇਣੀ ਉਹ ਹੁੰਦੇ ਆ ਮਸੱਲਾ ਤੁਹਾਡਾ ਹੀ ਬਣਦਾ ਉਹ ਤੁਹਾਡਾ ਹੱਕ ਬਣਦਾ ਉਹ ਤੁਹਾਡਾ ਹੱਕ ਬਣਦਾ ਤੁਸੀਂ ਗਲਤ ਸਮਝ ਰਹੇ ਆ ਐਸੀ ਕੋਈ ਗੱਲ ਹੈ ਨਹੀਂ ਹੈ ਹਾਂ ਮੌਲੀ ਸਾਹਿਬ ਸਵੇਰ 7 ਵਜੇ ਤੁਸੀਂ ਪਹੁੰਚ ਜਾਣਾ ਕਿਉਂ ਜੀ ਕਿਉਂ ਕਲੀਮੇ ਦਾ ਖਤਮ ਕਿਨੇ ਦਵਾਉਣਾ ਕਲੀਮੇ ਦਾ ਦੇਖੋ ਸਾਰੇ ਗਲਤ ਨਹੀਂ ਨਹੀਂ ਖਤਮ ਹੈ ਕੋਈ ਨਹੀਂ ਨਹੀਂ ਪਤਾ ਹੈ ਬਾਤ ਕੀ ਹੈ ਆਪ ਸਾਰਾ ਗਲਤ ਕਰ ਰਹੇ ਹਾਂ ਹਾਂਜੀ اب یہ نکاح فارم تو ہے ہی نہیں یہ نکاح فارم ہے نکاح فارم ہے جناب یار یہ کیا کر رہے ہیں یہ نکاح فارم ہے سر جی نکاح فارم ہے خدا کی قسم ہے ڈیتھ فارم ہے ڈیتھ فارم ڈیتھ فارم نہیں ਇਥੋਂ ਮੈਂ ਨਾਲ ਲਿਖ ਕੇ ਨਿਕਾਹ ਰਜਿਸਟਰ ਚ ਲਾ ਲੈਣਾ ਉਹ ਸਾਰਾ ਕੁਝ ਅੱਛਾ ਪਹਿਲੇ ਆਪ ਯਹਾਂ ਲਿਖੇਂਗੇ ਇਹ ਡਾਇਓ ਬੇਟਾ ਲਿਖ ਰਿਹਾ ਮੈਂ ਡਾਇਓ ਡਾਇਓ ਬੇਟਾ ਬਾਇਓ ਡੇਟਾ ਅੱਛਾ ਬਾਇਓ ਡੇਟਾ ਉਹ ਮੈਂ ਲਿਖ ਰਿਹਾ ਵਾਂ ਲਿਖ ਅੱਛਾ ਜੀ ਸਹੀ ਲਿਖ ਬੇਟਾ ਯਾਰ ਇਹ ਪਤਾ ਨਹੀਂ ਕੌਣ ਸੀ ਸਾਰੀਆਂ ਚੀਜ਼ਾਂ ਹੋ ਗਈਆਂ ਨੇ ਪੂਰੀਆਂ ਹੋ ਗਈਆਂ ਜੀ ਹਾਂਜੀ ਹੁਣ ਮੈਂ ਕਬੂਲ ਕਰਾਣ ਲੱਗਾ ਨਹੀਂ ਅਜੇ ਕਿਤੇ ਕਬੂਲ ਹੈ ਹੋਰ ਪਹਿਲੇ ਮੁੰਡਿਆਂ ਨੂੰ ਕਹੋ ਮਸਜਿਦ ਮੰਜਾ ਤੇ ਵਾਪਸ ਕਰਕੇ ਆਓ ਨਾ ਫੇਰ ਜਾ ਕੇ ਕਿਤੇ ਕਬੂਲ ਹੈ ਤੁਸੀਂ ਗਲਤ ਸਮਝ ਰਹੇ ਹੋ ਜਨਾਬ ਐਸੀ ਕੋਈ ਗੱਲ ਨਹੀਂ ਹੈ ਮੈਂ ਤਾਂ ਪਤਾ ਕੀ ਹੈ ਸਿਰਫ ਹੁਣ ਬਾਕੀ ਰਹਿ ਗਈਆਂ ਗਾਲਾਂ ਉਹ ਦੁੱਲਾ ਥੋੜੀ ਦੇਰ ਤੱਕ ਤੈਨੂੰ ਕੱਢਣ ਨਾ ਲਈ ਓਏ ਕਿਹੜਾ ਨਿਕਾਹ ਯਾਰ ਮੇਰੀ ਧੀ ਨੂੰ ਤੂੰ ਬੇਵਾ ਕਰਨ ਲਿਆ ਹੁਣੇ ਹੀ ਲਓ ਜੀ ਮੈਂ ਕਬੂਲ ਕਰਾਉਣ ਲੱਗਾ ਨਹੀਂ ਕਬੂਲ ਨਹੀਂ ਨਾ ਹੋਰ ਪਹਿਲੇ ਤੁਸੀਂ ਉਹਦੇ ਸਾਹਮਣੇ ਖੜੋ ਕੇ ਇਹਨਾਂ ਸਾਰਿਆਂ ਨਿਕਾਹ ਦੀ ਨੀਅਤ ਦੱਸੋ ਨਾ ਕੀ ਕਿਹੜੀ ਨੀਅਤ ਹੁੰਦੀ ਹੈ ਜਨਾਬ ਤੇ ਇਹ ਇੱਥੇ ਸਲੈਬ ਕਿਹੜੀ ਹੁੰਦੀ ਹੈ ਨਹੀਂ ਉਹ ਤੇ ਇਹ ਗਿਣ ਖਲੇ ਗੁੰਚੇ ਕਿਹੜੇ ਹੁੰਦੇ ਨੇ ਇੱਥੇ ਉਹ ਮੇਰੇ ਅਗਰਬੱਤੀਆਂ ਇੱਥੇ ਕਿਹੜੀਆਂ ਹੁੰਦੀਆਂ ਦੱਸੋ ਨਾ ਸਾਰਿਆਂ ਨੂੰ ਐਸੀ ਕੋਈ ਗੱਲ ਨਹੀਂ ਹੈਗੀ ਦੁੱਲੇ ਦਾ ਯਾਰ ਕਿਹਦੇ ਕਾ ਯਾਰ ਤੁਸੀਂ ਗੁੱਸਾ ਕਰ ਗਏ ਐਸੀ ਓਏ ਗੁੱਸਾ ਨਹੀਂ ਕਰ ਗਏ ਆਪਨੇ ਦਿਮਾਗ ਖਰਾਬ ਕਰ ਦਿਆ ਹਮ ਸਭ ਕਾ ਇਹ ਇਸ ਤਰ੍ਹਾਂ ਦਾ ਨਿਕਾਹ ਥੋੜਾ ਹੀ ਹੁੰਦਾ ਮੈਂ ਕਬੂਲ ਕਰਾਉਣ ਲੱਗਾ ਵਾਂ ਹੁਣ ਬੋਲੇ ਕੋਈ ਨਾ ਯਾਰ ਆਪ ਕਾਰੀ ਸਾਹਿਬ ਕੋ ਬੁਲਾਏ ਇਹ ਨਿਕਾਹ ਨਹੀਂ ਪੜਾ ਸਕਦੇ ਮੈਂ ਤੇ ਆਪ ਪੜਾਉਣੇ ਵਾਲੇ ਮੈਂ ਤੇ ਆਪ ਡਰ ਲੱਗਣ ਦਿਆ ਲੱਗਦਾ ਮੈਂ ਆਪਣੇ ਜੁਮੇਰਾਨ ਨੂੰ ਰੋਟੀ ਜਵਾਈ ਦੀ ਕਿੱਥੇ ਦੇਣੀ ਹੈ ਤੂੰ ਪਤਾ ਕੀ ਹੈ ਦਫਨਾਣ ਦੇ ਲੱਗੇ ਤੂੰ ਮੈਨੂੰ ਦੇ ਮੈਂ ਅੰਦਰ ਹੀ ਖਾ ਲਾਂਗਾ ਆਪੇ ਯਾਰ ਕਬੂਲ ਕਰਾ ਲੈਣ ਦਿਓ ਜੀ ਲਓ ਜੀ ਕੋਈ ਬੰਦਾ ਬੋਲੇ ਨਾ ਅੱਛਾ ਜੀ ਦੇਖੋ ਇਸ ਤਰ੍ਹਾਂ ਦੁੱਲੇ ਨੂੰ ਤਕਲੀਫ ਹੁੰਦੀ ਹੈ ਮਤਲਬ ਕਿ ਬਈ ਬੁਰਾ ਲੱਗਦਾ ਵਾ ਇਸ ਤਰ੍ਹਾਂ ਕਿ ਜਦ ਕੋਈ ਸ਼ੋਰ ਮਚਾਉਂਦੇ ਆ ਲੋਕ ਦੁੱਲਾ ਪਹਿਲੇ ਅੱਕੇ ਆਉਂਦਾ ਅੱਛਾ ਕੋਈ ਬੋਲੇ ਨਾ ਹੁਣ ਪਤਾ ਕੋਈ ਨਹੀਂ ਹੈਗਾ ਹਾਂਜੀ ਅੱਗੇ ਜਾ ਕੇ ਕੀ ਬਣਦਾ ਇੱਥੇ ਨਾਲ ਇਹ ਜਿਹੜੇ ਬਣਾਏ ਨਾ ਅਗਰਬਤੀਆਂ ਹਾਂਜੀ ਇੱਥੇ ਤਿੰਨ ਚਾਰ ਬਿੱਛੂ ਇੱਧਰ ਸੱਪ ਤੇ ਠੂਆਂ ਵੀ ਵਾੜੋ ਵਿੱਚ ਨਿਕਾਲ ਦੇ ਪਾੜੋ ਲਓ ਜੀ ਮੈਂ ਕਬੂਲ ਕਰਾਉਣ ਲੱਗਾ ਜੀ ਜੀ ਦੁੱਲਾ ਜ਼ਿਸ਼ਾਨ ਕਬੂਲ ਹੈ ਹਾਲੇ ਤਾਂ ਗਲਤ ਪੂਰੀ ਕਰਨ ਦਿਓ ਪਹਿਲੇ ਦੁੱਲਾ ਜ਼ਿਸ਼ਾਨ ਕਾ ਨਿਕਾਹ ਸਮੀਨਾ ਬੀਬੀ ਕੇ ਸਾਥ ਬਦਲੇ ਹਕਮਾਰ ਸਪੁਰਦ ਕਬਰਸਤਾਨ ਕਰ ਦਿੱਤਾ ਗਿਆ ਹੈ ਹੈਲੋ ਤੁਹਾਨੂੰ ਕਬੂਲ ਹੈ ਫਿਰ ਆਪ ਗਲਤ ਕਰ ਰਹੇ ਅੱਛਾ ਨਹੀਂ ਵਿੱਚ ਉਹ ਲਫ਼ਜ਼ ਆ ਗਏ ਨੇ ਆ ਗਏ ਤੁਹਾਨੂੰ ਇਹ ਨਿਕਾਹ ਕਬੂਲ ਹੈ ਸਮੀਨਾ ਬੀਬੀ ਨਾਲ ਇਹ ਵੀ ਤੂੰ ਕਹਿ ਦੇ ਮੇਰਾ ਤੇ ਮੂੰਹ ਬੰਨਿਆ ਉਹ ਫੜਾ ਦੇ ਨਿਕਾਹ ਤੇਰਾ ਖਾਨਾ ਖਰਾਬ ਹੋਵੇ ਦੇਖੋ ਮੇਰਾ ਵੀਰ ਇਸ ਤਰ੍ਹਾਂ ਰੋਵੋ ਨਾ ਸਫ਼ਰ ਬਹੁਤ ਮੁਸ਼ਕਲ ਹੈ ਫੜਾ ਦੇ ਨਿਕਾਹ ਨਹੀਂ ਨਹੀਂ ਪਤਾ ਕੀ ਇੱਕ ਮਿੰਟ ਕਾਜੀ ਸਾਹਿਬ ਮੇਰੀ ਮੈਂ ਤੁਹਾਨੂੰ ਦੱਸਾਂ ਜੀ ਨਿਕਾਹ ਪੜਾ ਦੇ ਜਲਦੀ ਅੱਛਾ ਜੀ ਹਾਂ ਕਿਉਂਕਿ ਡਾਕਟਰ ਨੇ ਕਿਹਾ ਸੀ ਦੁੱਲਾ ਜ਼ਿਆਦਾ ਦੇਰ ਨਹੀਂ ਰੱਖ ਕਿਉਂਕਿ ਫੁੱਲ ਰਿਹਾ ਉਹਨੇ ਫਟ ਜਾਣਾ ਆਪ ਦੇਖੇ ਸਹੀ ਤਰ੍ਹਾਂ ਨਿਕਾਹ ਪੜਵਾਏ ਸ਼ੋ ਖਤਮ ਹੋਣੇ ਕਾ ਟਾਈਮ ਵੀ ਹੋ ਰਿਹਾ ਹੈ ਅੱਛਾ ਜੀ ਸ਼ੋ ਕੇ ਅੰਦਰ ਹਮਨੇ ਇਨਕੀ ਸ਼ਾਦੀ ਕਰਵਾਨੀ ਹੈ ਓਏ ਹੋਏ ਹੋਏ ਪੜਾਓ ਪੜਾਓ ਨਿਕਾਹ ਇਹ ਸ਼ਾਮ ਤੋਂ ਬਾਅਦ ਤੇ ਚੁੱਕੀਦਾ ਹੀ ਨਹੀਂ ਪੜਾ ਦਿਓ ਜੀ ਜ਼ਿਸ਼ਾਨ ਕਾ ਨਿਕਾਹ ਸਮੀਨਾ ਬੀਬੀ ਕੇ ਸਾਥ ਕਰ ਦੇਗਾ ਤੁਹਾਨੂੰ ਕਬੂਲ ਹੈ ਕਬੂਲ ਹੈ ਚੁੱਕ ਲਓ ਕਲਮਾ ਸ਼ਾਹਦ ਲੋ ਜੀ ਦੁਲਹਨ ਸੇ ਪੁੱਛੇ